प्रीतम कौर जी पाकिस्तान के जंपल जिन्हां दी उम्र इस वक्त लगभग 85 साल है, उन्हां नूं अज असी पुरानी जिंदगी हुण तक दा जो सफ़र है पाकिस्तान तो पार्टीशन तो बाद इंडिया में शिफ्ट करन बारे उन्हां दी जिंदगी नाल रिलेटेड सारे बारे पता करांगे। माता जी दसो तुसी पाकिस्तान दे विच केड़ी जगह ते कित्थे पढ़ाई कीती, उत्थे किन्ने साल दे सी जदों तुसी उत्थों शिफ्ट कीता ड्यू टू पार्टीशन, ते फिर इंडिया विच केड़ी जगह ते सैटल होए? वाहिगुरू जी का खालसा वाहिगुरू जी का फतेह। मेरियां पुरानियां याददाशां बहुत घड़ी घड़ी याद आंदियां ने, बीता समां मुड़ के नहीं आंदा। मेरा जन्म पेशावर दे लगदा एक पवन चकवाल जगह सी, उत्थे होया 10 दिसंबर 1936 च होया सी। फादर सरदार बख्शी सिंह पाटिया स्टेशन मास्टर सन और वह पठाना का मुल्क सीगा, पठानियाँ ही खड़ान वाली सन, पठानियाँ ही सारिया हर वेले आले दुआले वो आन के बैठ जाते सी। मेरे नानके जिला सियालकोट तहसील पसरूर ते कुल बाजवा पिंड सीगा, जेड़े साल दे साल सारिया पिंड दिया कुड़ियाँ अपने बाल बच्चा लैके आंदियां सन। उत्थे एक 15 मील गुल्लू शाह का मेला लगता सी जिहड़ा कि बहुत भारी मशहूर सीगा, ते उत्थे जाया करदे सां कुल बाजवा और उहदे नाल होर पिंड भी सन और साडी पाटिया जाति दे बहुत उधर वसों सीगी। पहला इत्थे सियालकोट गड्डी जांदी सी, फिर उस तो अगर पसरूर तहसील सी 2-3 स्टेशन चढ़ के, उतों फिर पिंड जिहड़ा सीगा 8-10 को सीगा, लेकिन कोई सड़क नहीं सी हैगी। टांगे दे विच ठक ठक करके आडा दे उत्तों दी लंघना कर जांदियां ते सारा जिहड़ा सारा शरीर एक बारी टुट वर्गा हुंदा सी, कोई सड़क नहीं सी हैगी, सब आडा दे विचों दी टांगा लंघ कच्ची सड़क हुंदी सी। लादके जिहड़े सन जिला गुजरात तहसील डिंगा सीगी पाकिस्तान दे विच, उत्थे भी बड़ा जाया करदे सीगे और उस वक्त जो हालात सन बिल्कुल प्यार मुहब्बत वाले सन, लोगों को कोई फिक्र नहीं सी हुंदा। एक मासी मेरी वजीराबाद सी जिहड़ी कि वो राह भी आया करदी सी, सियालकोट दे राह जांदा सी, वजीराबाद बड़ा मशहूर शहर सीगा। उस तो इलावा एक मासी लाहौर सैटल होई सी जिहदे हसबैंड मिलट्री च अफसर सन और उन्होंने अपनी उत्थे कोठी मकान बनाया सी बहुत वड्डा, जिहड़ा कि कनाल पार्क करके मशहूर सी, नहर जिहड़ी सी उहदे किनारे ते उह कलोनी बनिया सी। और उत्थे ये हालात सन कि एक कांग्रेस का बहुत मशहूर लीडर जिहड़ा सी उहने भैन भरावां ने कोठी चों चिमन लाल उहदा नाम सी, उन्हें दो कोठियां बनिया वधिया बनाइया सन उत्थे नालों नाल। और होर उहदे लई इस तरह करदिआं 1947 आ गया और 1947 तो बाद तुसीं उस वक्त किन्ने साल दे सी जदों पार्टीशन होई? 9 साल दे जी। लाहौर दा एक गंगा राम हॉस्पिटल सीगा बहुत वड्डा, जिथे असी जिथे कई वारी असी गए दाखल भी किस रिश्तेदार कोई होवे ते जाना। इस तरह ही लाहौर पंजवें पातशाह दा जिहड़ा गुरद्वारा सीगा डेरा साहब, वह सी महाराजा रणजीत सिंह जी उहदे सामने बहुत सारी वड्डी जगह सी और जिथे उहदा संस्कार होया सी महाराजे दा। और लाहौर वर्गा शहर जिहड़ा है वह जिहड़ा गुरद्वारा डेरा साहब सीगा अपना पंजवें पातशाह दा, वह पहला दरिया उत्थे वगदा हुंदा सीगा रावी और फिर वह दरिया ही जगह छड्ड गया सी, उन्हां को हिस्सा थोड़ा जिहा दरिया दा जिहड़ा अजे भी वह गुरद्वारे दे विचों दिखांदे ने। ते होर बाकी सारे रिश्तेदार साडे पाकिस्तान बनिया ते पाकिस्तानों ही आए ने, मेरे दादके चाचे दादी ये सारे गुजरात जिला गुजरात ते डिंगा तहसील डिंगा दे विचों आए। और मासी एक मेरी वजीराबाद तो आई, एक मासी मेरी पिंड चों उत्थे कुल बाजवे दे नाल सी राजो के उत्थों आई। और सब तो यादास याद जिहड़ा है वह मेला आंदा है जिहड़ा कि हर साल हुंदा सी और पिंड का हर बंदा जिन्हां ने अपनी धीआं बार व्याहियां हुंदियां सन वह सारियां 15 दिन
ਉੱਥੇ ਆਉਂਦੀਆਂ ਸਨ, ਸਾਰੇ ਬੁਲਾਉਂਦੇ ਸਨ ਇਕੱਠੇ, ਨਾਲੇ ਕੁੜੀਆਂ ਮਿਲ ਲੈਂਦੀਆਂ ਸੀ, ਨਾਲੇ ਮੇਲਾ 15 ਦਿਨ ਮੇਲਾ ਚੱਲਦਾ ਸੀ। ਕਿਹੜੀ ਜਗ੍ਹਾ ਤੇ? ਹੈਂਜੀ, ਕਿਹੜੀ ਜਗ੍ਹਾ ਤੇ ਮੇਲਾ ਚੱਲਦਾ ਸੀ? ਉੱਥੇ ਕੁਲ ਆਪਣੇ ਕੁਲ ਬਾਜਵਾ, ਕੁਲ ਬਾਜਵਾ, ਕੁਲ ਬਾਜਵਾ ਦੇ ਥੋੜ੍ਹੀ ਮੀਲ ਕੋ ਪੈਂਦੇ ਸੀ ਉੱਥੇ। ਠੀਕ, ਇੱਕ ਦਸਕਾ ਸੀ ਕਸਬਾ ਜਿੱਥੇ ਭਾਂਡੇ ਮਸ਼ਹੂਰ ਸਨ, ਉੱਥੇ ਮੇਰੀ ਮਾਸੀ ਵੀ ਆਈ ਸੀ। ਦਸਕਾ ਇੱਕ ਪਲੇਰ ਸੀ, ਉੱਥੇ ਇੱਕ ਮੇਰੀ ਮਾਸੀ ਵੀ ਆਈ ਸੀ, ਪਿੰਡ ਨਾਲ ਹੀ ਕੁਲ ਬਾਜਵਾ ਦੇ ਪਲੇਰ ਦਸਕਾ ਇਸ ਕੁਲ ਬਾਜਵਾ ਇਹ ਸਾਰੇ ਪਿੰਡ ਜਿਹੜੇ ਸਨ ਨਾਲੋਂ ਨਾਲ ਸਨ, ਔਰ ਲੋਕ ਆਮ ਤੌਰ 'ਤੇ ਰਿਸ਼ਤੇ ਇਹਨਾਂ ਪਿੰਡਾਂ 'ਚੋਂ ਹੀ ਕਰ ਲੈਂਦੇ ਸਨ। ਹੌਲੀ ਹੌਲੀ ਬਾਹਰ ਜਾਣ ਲੱਗ ਪਏ ਮੁੰਡੇ ਪੜ੍ਹ ਕੇ, ਫਿਰ ਹੌਲੀ ਹੌਲੀ ਬਾਹਰ ਰਿਸ਼ਤੇ ਹੋਣ ਲੱਗ ਪਏ। ਔਰ ਮੇਰੀ ਮਾਸੀ ਜਦੋਂ ਵਿਆਹੀ ਗਈ ਅਤੇ ਉਦੋਂ ਮੇਰੇ ਮਾਸੜ ਜੀ ਪਲੇਰ ਪਿੰਡ ਦੇ ਸਨ, ਲੇਕਿਨ ਉਹਨਾਂ ਦੀ ਨੌਕਰੀ ਜਿਹੜੀ ਸੀਗੀ ਉਹ ਕੋਇਟੇ ਕੋਇਟਾ ਸੀਗੀ, ਕੋਇਟਾ ਉੱਥੇ ਸੀਗੇ ਜਿੱਥੇ ਬਾਅਦ 'ਚ ਭੂਚਾਲ ਆਇਆ ਸੀ ਸਾਰਾ। ਔਰ 42 'ਚ ਅਸੀਂ ਫਿਰੋਜ਼ਪੁਰ ਆ ਗਏ ਸਨ। ਔਰ ਜਿਹੜਾ ਪਠਾਨਾਂ ਦੇ ਮੁਲਕ ਜਨਮ ਸੀਗਾ ਉੱਥੇ ਪਠਾਨੀਆਂ ਹੀ ਸਾਰੇ ਪਾਸੇ ਹੁੰਦੀਆਂ ਸਨ, ਔਰ ਉੱਥੋਂ ਫਿਰ ਬਦਲੀ ਜਿਹੜੀ ਹੈ ਫਿਰੋਜ਼ਪੁਰ ਕਰਵਾਈ ਸੀ 1942 'ਚ। ਔਰ ਬਿਲਕੁਲ ਗਲੀ ਦੀ ਮਾਮਤ ਹੁੰਦਾ ਸੀ, ਔਰ ਬਹੁਤ ਸਿੱਧੀਆਂ ਗੱਡੀਆਂ ਚੱਲਦੀਆਂ ਸਨ। ਕਸੂਰ ਜਿਹੜਾ ਸੀਗਾ ਫਿਰੋਜ਼ਪੁਰ ਤੋਂ ਲਾਹੌਰ ਜਾਓ ਅਤੇ ਕਸੂਰ ਨੇੜੇ ਪੈਂਦਾ ਸੀ, ਪਹਿਲੇ ਦਰਿਆ ਆਉਂਦਾ ਸੀਗਾ ਸਤਲੁਜ, ਫਿਰ ਗੰਡਾ ਸਿੰਘ ਵਾਲਾ ਸਟੇਸ਼ਨ, ਔਰ ਫਿਰ ਕਸੂਰ। ਕਸੂਰ ਮੁਸਲਮਾਨਾਂ ਦਾ ਬਹੁਤ ਭਾਰੀ ਧਾਰਮਿਕ ਜਿਹੜਾ ਉਹ ਸਟੇਸ਼ਨ ਸੀਗਾ, ਉਹਨਾਂ ਦੀਆਂ ਅਜੇ ਵੀ ਬਹੁਤ ਸਾਰੀਆਂ ਉੱਥੇ ਉਹਨਾਂ ਦੇ ਹੈਗੇ ਨੇ। ਔਰ ਅੱਗੋਂ ਰਾਏਵਿੰਡ ਸੀ, ਰਾਏਵਿੰਡ ਤੋਂ ਬਾਅਦ ਲਾਹੌਰ ਛਾਉਣੀ ਪਹਿਲਾਂ ਆਉਂਦਾ ਸੀ, ਫਿਰ ਲਾਹੌਰ ਵੱਡਾ ਆਉਂਦਾ ਸੀਗਾ, ਅਤੇ ਲਾਹੌਰ ਛਾਉਣੀ ਨਾਲ ਹੀ ਬਹੁਤ ਸਾਰੀ ਕਨਾਲ ਪਾਰਕ ਵਰਗੀਆਂ ਕਲੋਨੀਆਂ ਸਨ ਜਿਹੜੀਆਂ ਕਿ ਬਣੀਆਂ ਸਨ। ਸਾਡੇ ਮਾਸੀ ਜੀ ਲਾਹੌਰ ਹੋਇਆ ਕਰਦੇ ਸਨ, ਉੱਥੇ ਸਾਰੇ ਇਕੱਠੇ ਹੁੰਦੇ ਸਨ। ਲਾਹੌਰ ਇੱਕ ਨਹਿਰ ਹੁੰਦੀ ਸੀ ਜੇ ਕਨਾਲ ਪਾਰਕ ਦੇ ਕੋਲ, ਜਿਹੜੀ ਕਿ ਉੱਥੇ ਬਹੁਤ ਸਾਰੀਆਂ ਫਿਲਮਾਂ ਦੀਆਂ ਸ਼ੂਟਿੰਗ ਵੀ ਹੁੰਦੀਆਂ ਸਨ, ਅਤੇ ਫਿਰ ਉੱਥੇ ਲੋਕ ਬਹੁਤ ਸੈਰ ਕਰਨ ਪਾਰਟੀਆਂ ਕਰਦੇ ਸਨ। ਦੋਹੇ ਪਾਸੇ ਸੜਕਾਂ ਸਨ, ਪਾਕਿਸਤਾਨ ਜਦੋਂ ਬਣਿਆ ਉਸ ਤੋਂ ਪਹਿਲਾਂ ਹੀ ਆ ਗਏ ਸੀ ਜੇ ਸਕੂਲ। ਮੈਂ ਦਾਖਲ ਹੀ ਉੱਥੇ ਹੋਈ ਹਾਂ ਫਿਰੋਜ਼ਪੁਰ, 5 ਸਾਲਾਂ ਦੀ ਸੀ, ਅਤੇ ਹੋਰ ਬੜਾ ਵਧੀਆ ਪਹਿਲਾਂ ਪੜ੍ਹਾਈ ਜਿਹੜੀ ਉਹ ਸ਼ੁਰੂ ਹੀ ਉੱਥੇ ਫਿਰੋਜ਼ਪੁਰ ਕੀਤੀ ਸੀ। ਫਿਰੋਜ਼ਪੁਰ ਬੈਠਿਆਂ ਪਾਕਿਸਤਾਨ ਬਣਿਆ ਸਾਡੇ ਸਕੂਲ ਵਿੱਚ ਹਜ਼ਾਰਾਂ, ਕਿਉਂਕਿ ਫਿਰੋਜ਼ਪੁਰ ਮੁਹੰਮਦਨ ਸ਼ਹਿਰ ਸੀ, ਔਰ ਇਹ ਸ਼ਹਿਰ ਪਾਕਿਸਤਾਨ 'ਚ ਜਾਣਾ ਸੀ ਪੱਕੀ ਕਰਦੇ, ਲੇਕਿਨ ਅਖੀਰ ਤੱਕ ਮੁਸਲਮਾਨਾਂ ਦਾ ਇਹ ਸੀਗਾ ਕਿ ਇਹ ਪਾਕਿਸਤਾਨ ਵਿੱਚ ਆਏਗਾ। ਮਾਸਟਰ ਤਾਰਾ ਸਿੰਘ ਦੀ ਜਿਹੜੀ ਸੀ ਪੰਡਿਤ ਨਹਿਰੂ ਨਾਲ ਗੱਲਬਾਤ ਹੋਣ ਦੇ ਕਾਰਨ, ਔਰ ਉਹਨਾਂ ਨੇ ਇੱਕ ਮਾਸਟਰ ਤਾਰਾ ਸਿੰਘ ਨੇ ਕਿਹਾ ਸੀ ਵੀ ਜਿਹੜਾ ਅੰਮ੍ਰਿਤਸਰ, ਸਾਡੇ ਬਹੁਤ ਸਾਰੇ ਗੁਰਦੁਆਰੇ ਜਿਹੜੇ ਨੇ ਪਾਕਿਸਤਾਨ ਰਹਿ ਗਏ ਨੇ, ਅਤੇ ਅੰਮ੍ਰਿਤਸਰ ਨਾ ਜਾਏ। ਸੋ ਉਹਨੂੰ ਅੰਮ੍ਰਿਤਸਰ ਨੂੰ ਦੇਣ ਵਾਸਤੇ ਹਿੰਦੁਸਤਾਨ ਨੂੰ ਉਹਨਾਂ ਨੂੰ ਰਸਤਾ ਨਹੀਂ ਸੀ ਮਿਲਦਾ, ਉਹਨਾਂ ਨੂੰ ਮਜਬੂਰਨ ਜਿਹੜਾ ਸੀ ਇਹ ਫਿਰੋਜ਼ਪੁਰ ਵੀ ਜਿਹੜਾ ਮੁਸਲਮਾਨ ਆਪਣੇ ਹਿੰਦੁਸਤਾਨ ਨੂੰ ਦੇਣਾ ਪਿਆ। ਔਰ ਬਹੁਤ ਮਤਲਬ ਬਹੁਤ ਹੀ ਜਿਹੜਾ ਇਹ ਮੁਹੰਮਦਨ ਸ਼ਹਿਰ ਜਿਹੜਾ ਸੀਗਾ ਉਹਨਾਂ ਦੀ ਬੇਉਮੀਦੀਆਂ ਹੋਈਆਂ ਕਿ ਬਈ ਕਿਵੇਂ ਚਲਾ ਗਿਆ ਪਾਕਿਸਤਾਨ, ਅਤੇ ਪੈਦਲ ਹੀ ਉੱਥੋਂ ਨਿਕਲ ਕੇ ਪਾਕਿਸਤਾਨ 'ਚ ਚਲੇ ਗਏ ਸਨ ਲੋਕ ਜਿਹੜੇ ਸਨ। ਅਤੇ ਫਿਰ ਇਸੇ ਤਰ੍ਹਾਂ ਹੀ ਜਿਹੜਾ ਉਹ ਵਕਤ ਲੰਘਦਾ ਗਿਆ, ਔਰ ਮੈਂ 10th ਇੱਥੇ ਹੀ ਕਰਕੇ, ਅਤੇ ਫਿਰ ਇੱਥੇ ਬੜਾ ਮਸ਼ਹੂਰ ਕੋਲਜ ਸੀਗਾ ਦੇਸ਼ਪਾਂਜ ਕੋਲਜ, ਜਿਹਦੇ 'ਚ ਦੂਰੋਂ ਦੂਰੋਂ ਲੜਕੀਆਂ ਲੋਕ ਭੇਜਦੇ ਸਨ, ਪਿਓਰ ਕੁੜੀਆਂ ਦਾ ਕੋਲਜ ਸੀ ਉਹਦੇ 'ਚ ਫਿਰੋਜ਼ਪੁਰ 'ਚ, ਫਿਰੋਜ਼ਪੁਰ ਦੇ ਦੇਸ਼ਪਾਂਜ ਕੋਲਜ ਦੀ ਗੱਲ, ਫਿਰੋਜ਼ਪੁਰ ਦੇ ਦੇਸ਼ਪਾਂਜ ਕੋਲਜ ਅਬੋਹਰ ਤੋਂ ਹੋਰ ਵੀ ਸਾਰੇ ਪਾਸੇ ਉਦੋਂ ਕੁੜੀਆਂ ਦਾ ਕੋਲਜ ਇੱਕੋ ਹੀ ਸੀਗਾ। ਹਾਂਜੀ, ਔਰ ਉੱਥੇ ਮੈਂ BA ਪਾਸ ਕੀਤੀ, ਔਰ ਹੋਰ ਬਹੁਤ ਸਾਰੀਆਂ ਨਾਲ ਡਿਗਰੀਆਂ ਕੀਤੀਆਂ, ਡਿਪਲੋਮੇ ਸਿਲਾਈ ਦਾ ਡਿਪਲੋਮਾ, ਮਿਊਜ਼ਿਕ ਦਾ ਡਿਪਲੋਮਾ ਕਰਨ ਤੋਂ ਬਾਅਦ BA BEd ਤੋਂ ਬਾਅਦ ਮੈਂ ਆਪਣੇ ਸਕੂਲ ਦੇ ਵਿੱਚ ਸੈਕਿੰਡ ਮਿਸਟਰਸ ਦੇ ਤੌਰ 'ਤੇ ਮੈਂ ਲੱਗ ਗਈ, ਔਰ ਫਿਰ ਪ੍ਰਿੰਸੀਪਲ ਉੱਥੋਂ ਦੀ, ਫਿਰ ਪ੍ਰਿੰਸੀਪਲਸ਼ਿਪ ਸਾਰੀ ਕੀਤੀ। ਉਸ ਤੋਂ ਬਾਅਦ ਮੈਂ 2 MA ਕੀਤੀਆਂ, ਪਹਿਲਾਂ ਪੰਜਾਬੀ ਦੀ ਕੀਤੀ, ਫਿਰ ਇੰਗਲਿਸ਼ ਦੀ ਕੀਤੀ। ਦੱਸੋ ਜੀ ਫਿਰੋਜ਼ਪੁਰ ਬਾਰੇ ਦੱਸੋ ਕੁਛ, ਜਿੱਥੇ ਤੁਸੀਂ ਪਾਰਟੀ 1947 ਦੇ ਵਿੱਚ ਜਿਸ ਫਿਰੋਜ਼ਪੁਰ ਆਏ ਹਾਂ ਅਸੀਂ, ਉਸ ਵੇਲੇ ਇਹ ਹਾਲ ਸੀ ਫਿਰੋਜ਼ਪੁਰ ਸ਼ਹਿਰ ਦਾ ਸਟੇਸ਼ਨ 'ਤੇ ਮੇਰੇ ਫਾਦਰ ਲੱਗੇ ਸਨ, ਅਤੇ ਉੱਥੇ ਇਹ ਕਸੂਰੀ ਗੇਟ, ਸਾਰਾ ਸ਼ਹਿਰ ਜਿਹੜਾ ਉਹ ਗੇਟਾਂ ਦੇ ਵਿੱਚ ਅੰਦਰ ਵੱਲ ਸੀਗਾ, ਔਰ ਕਸੂਰੀ ਗੇਟ ਔਰ ਬਗਦਾਦੀ ਗੇਟ ਇਹ ਜਿਹੜੇ ਸਨ ਸਾਰੇ ਮੁਸਲਮਾਨਾਂ ਦੇ ਸਨ, ਔਰ ਕਸੂਰੀ ਗੇਟ ਦੇ ਨਾਲ ਸਾਡਾ ਸਕੂਲ ਸੀਗਾ। ਇਸ ਲਈ ਬਹੁਤ ਸਾਰੀਆਂ ਮੁਸਲਮਾਨ ਲੜਕੀਆਂ ਸਾਡੇ ਸਕੂਲ ਹੀ ਪੜ੍ਹਦੀਆਂ ਸੀ, ਬੁਰਕੇ ਪਾ ਕੇ ਆਉਂਦੀਆਂ ਸੀ, ਕਿਉਂਕਿ ਸਾਡੇ ਸਕੂਲ ਕੋਈ ਲੜਕਾ ਆਲੇ ਦੁਆਲੇ ਵੀ ਨਹੀਂ ਸੀ ਲੰਘ ਸਕਦਾ, ਇੰਨੀ ਸਖਤੀ ਸੀਗੀ
ਵੀ ਕੋਈ ਵੀ ਜਿਹੜਾ ਹੈ ਅਤੇ ਇੱਥੇ ਮੁਸਲਮਾਨ ਲੜਕੀਆਂ ਸਾਡੇ ਕੋਲ ਪੜ੍ਹਦੀਆਂ ਸਨ ਅਤੇ ਜਿੱਦਾਂ ਕਾਲਜ ਵਿੱਚ ਜਿੰਨਾ ਪੜ੍ਹਨਾ ਹੁੰਦਾ ਸੀ ਉਹ ਆਪਣੇ ਦੇਸ਼ ਸਮਾਜ ਕਾਲਜ ਪੜ੍ਹਦੀ ਉੱਥੇ ਵੀ ਓਨਾ ਹੀ ਪੜ੍ਹਦਾ ਸੀ ਜਿਵੇਂ ਮੁਸਲਮਾਨੀ ਸਕੂਲਾਂ ਦੇ ਵਿੱਚ ਹੁੰਦਾ ਔਰ ਸਾਡੇ ਸਕੂਲ ਦੇ ਵਿੱਚ ਵੀ ਓਨਾ ਹੀ ਪੜ੍ਹਦਾ ਸੀਗਾ ਕੋਈ ਬੰਦਾ ਨੇੜੇ ਨਹੀਂ ਜਾ ਸਕਦਾ ਅੰਦਰ ਅਤੇ ਇਸ ਤਰ੍ਹਾਂ ਕਰਕੇ ਸ਼ਹਿਰ ਸਾਰਾ ਮੋਮਡਨ ਸੀਗਾ ਔਰ ਸਾਰੀ ਜਿਹੜੀ ਇਹ ਖਾਸ ਕਰ ਟਾਂਗਿਆਂ ਵਾਲੇ ਜਿਹੜੇ ਸਨ ਕਸੂਰੀ ਗੇਟ ਰਹਿੰਦੇ ਸਨ ਔਰ ਉਹ ਸਾਰੇ ਹੀ ਮੋਮਡਨ ਸਨ ਉਸ ਤੋਂ ਬਾਅਦ ਹੋਏ ਹੀ ਨਹੀਂ ਟਾਂਗੇ ਉੱਥੇ ਚੱਲ ਹੀ ਨਹੀਂ ਸਕੇ ਅਤੇ ਇਸ ਤਰ੍ਹਾਂ ਕਰਕੇ ਜਿਹੜੇ ਲੋਕ ਉੱਥੋਂ ਆਏ ਸਨ ਪਹਿਲਾਂ ਕੈਂਪ ਕੁੰਪ ਕਾਫੀ ਲੱਗੇ ਲੇਕਿਨ ਹੌਲੀ ਹੌਲੀ ਲੋਕ ਮੁਹਿੰਮੇ ਜਿਸ ਵੇਲੇ ਬਹੁਤ ਉੱਥੇ ਰਸ਼ ਹੋ ਗਿਆ ਪਾਕਿਸਤਾਨ ਤੋਂ ਆਏ ਹਿੰਦੂ ਅਤੇ ਉਹ ਉੱਥੇ ਹੜ੍ਹ ਆ ਗਿਆ ਔਰ ਜਿਹੜੀ ਸਾਰੀ ਇੰਨਾ ਵੱਡਾ ਹੜ੍ਹ ਆਇਆ ਕਿ ਉਹ ਜਿੰਨੇ ਸ਼ਰਨਾਰਥੀ ਆਏ ਸਨ ਕੈਂਪ ਲੱਗੇ ਸਨ ਉਹ ਸਾਰੇ ਫਰੀਦਕੋਟ ਪਹੁੰਚ ਗਏ ਅਤੇ ਫਿਰ ਉਹ ਅੱਧੇ ਉਹਨਾਂ ਚੌਕਾਂ ਲੰਘ ਗਏ ਅਤੇ ਵਾਪਸ ਆਏ ਇਸ ਕਰਕੇ ਫਿਰੋਜ਼ਪੁਰ ਦੀ ਆਬਾਦੀ ਜਿਹੜੀ ਹੈ ਉਹ ਵੱਧ ਨਹੀਂ ਸਕੀ ਉਸ ਹੋਰ ਫਿਰੋਜ਼ਪੁਰ ਦੇ ਵਿੱਚ ਦੋ ਕਿਲ੍ਹੇ ਸਨ ਇੱਕ ਕਿਲ੍ਹਾ ਸੀ ਜਿੱਥੇ ਸਾਰੀ ਮਿਲਟਰੀ ਦੀਆਂ ਵਰਦੀਆਂ ਬਣਦੀਆਂ ਸਨ ਉਹ 'ਚ ਤਿੰਨ ਗੱਡੀਆਂ ਦੀ ਸ਼ਿਫਟਾਂ ਲੱਗਦੀਆਂ ਸਨ 2100 ਬੰਦਾ ਕੰਮ ਕਰਦਾ ਸੀ ਉਹ ਵੀ ਗੌਰਮੈਂਟ ਨੇ ਚੁੱਕ ਕੇ ਬੰਗਲੌਰ ਭੇਜਤਾ ਅਤੇ ਇੱਕ ਹੋਰ ਸੀਗਾ ਉਹ ਸੀਗਾ ਕਿ ਐਸਾ ਸ਼ੀਸ਼ਾ ਸੀ ਕਿਲ੍ਹੇ 'ਚ ਲੱਗਾ ਹੋਇਆ ਜਿਹਦੇ 'ਚ ਬੈਠ ਕੇ ਉਹ ਦੂਰੋਂ 100 ਕਿਲੋਮੀਟਰ ਤੋਂ ਕੋਈ ਜਹਾਜ਼ ਚੜ੍ਹਦਾ ਸੀ ਅਤੇ ਅੰਗਰੇਜ਼ ਲੋਕਾਂ ਨੇ ਬਣਾਇਆ ਸੀ ਉਹ ਤੋਂ ਪਤਾ ਲੱਗ ਜਾਂਦਾ ਸੀ ਉੱਥੋਂ ਵਾਈ ਅਤੇ ਇਸ ਕਰਕੇ ਫਿਰੋਜ਼ਪੁਰ ਬੜਾ ਇੰਪੋਰਟੈਂਟ ਸੀ ਪਰ ਹੁਣ ਉਹ ਇੰਪੋਰਟੈਂਟ ਨਹੀਂ ਰਿਹਾ ਅਤੇ ਬਾਕੀ ਮੁਹੰਮਦਨ ਬਹੁਤ ਸਨ ਸਾਡੇ ਬਹੁਤ ਆਪਸ 'ਚ ਪਿਆਰ ਸੀਗਾ ਬਹੁਤ ਮੁਹੱਬਤ ਸੀਗੀ ਮੁਹੰਮਦਨਸ ਦੀ ਅਤੇ ਇਸ ਤਰ੍ਹਾਂ ਕਰਕੇ ਠੀਕ